ਸੋਲੋ ਚੱਲ ਕੇ ਸੋਲੋ ਮਹੀਨੇ ਦੀ 16,000 ਪਾਤੀ ਆ। ਕੱਲ ਦੇ ਜਵਾਕ ਆ, ਕੱਲ ਦੇ ਤੇ ਅਮਰੀਕਾ ਸਾਰੀ ਗਾਹਦੀ ਆ। 10ਵੇਂ ਪਾਤਸ਼ਾਹ ਦਾ ਓਡਾ ਆਸਰਾ ਤੱਕਿਆ ਸੀ, ਕਦੇ ਲੰਡੂ ਬਾਬਿਆਂ ਦੀ ਨਹੀਂ ਭਰੀ ਚੌਂਕੀ। ਅਰਬ ਕੰਟਰੀਆਂ 'ਚ ਚੱਲਦੇ ਆ ਟਰਾਲੇ ਜਿਨ੍ਹਾਂ ਦੇ, ਉਹ ਵੀ ਜਾਉਂਦੇ ਰਹਿਣ ਪੁੱਤ ਮਾਮਾ ਦੇ ਸ਼ੌਂਕੀ। ਇੱਕ ਮਾਂ ਦਾ, ਭੈਣ ਦਾ ਤੇ ਧੀ ਦਾ ਰੁਤਬਾ ਪਤਾ ਸਾਨੂੰ, ਤਾਂਹੀਓ ਕਦੇ ਅਸੀਂ ਇਹਨਾਂ ਦੀ ਗਾਲ ਨਹੀਂ ਕੱਢੀ। ਸੈਕਰਾਮੈਂਟੋ ਤੋਂ ਲੈ ਕੇ ਈਸਟ ਤੱਕ ਅਸੀਂ ਕੋਈ ਸਟੇਟ ਹੀ ਨਹੀਂ ਛੱਡੀ। ਵਨ ਪਿਕ ਵਨ ਡਰਾਪ ਸੁਣ ਕੇ ਸਰੀਰ ਆਏ ਹੋ ਜਾਂਦਾ ਜਿਵੇਂ ਟਰੱਕ ਤੋਂ ਉਤਰ ਕੇ ਬਹਿ ਗਏ ਹੁੰਦੇ ਆ ਮੈਟਰੋ ਤੇ। ਰੋਟੀ ਚੰਗੀ ਨਹੀਂ ਲੱਗਦੀ ਸਾਨੂੰ ਜੇ ਬ੍ਰੇਕਾਂ ਨਾ ਮਾਰੀਏ ਗੈਰੀ ਵਾਲੇ ਪੈਟਰੋ ਤੇ।